बंदी सिंघां दा रिहाई दा मोर्चा ये वास्ते पहला भी कोशिशां हो जिस तरह गल करां मैं इत्थे मोहाली विच गुरद्वारा अंब साहिब विच भाई गुरबख्श सिंह ने मरण वरत रख्या सी ये कह के कि उन्हां सिंघां नूं अज असीं बंदी सिंघां नूं पैरोल ते रिहा करदे हां एक महीने की पैरोल ते पैरोल तां तीन सिंघां नूं मिली सी उस टाइम भाई शमशेर सिंह भाई गुरमीत सिंह ते भाई लखविंदर सिंह पर उन्हां नूं एक महीने बाद फिर जेल वापस आना पिया। हुण जिहड़ी ये मार्च कढ़न जा रहे हैं मुख तौर पर किस तरीके नाल सरकार तक आवाज़ पहुँचा रहे हो जाने कि आसमंद हो या किस तरीके नाल भरोसा कर रहे हो या की दसण की कोशिश कर रहे हो इस मार्च के अंदर जथेदार साहब की अगवाई च कि असी समूह बंदी सिंघां दी जिहड़ी उन्होंने बंदी बनाया हुआ जेलां च वो गल है असी सिखां दे कल्ले कल्ले घर दे विच पहुंचाउणा सानू तुसीं पाकिस्तान नालों भी वड्डा दुश्मन गिणदे हो सिखां दा इहदा मतलब ये समझिए असी प्रकाश सिंह बादल भी कहते रहे हूँ थोड़े दिन सुखबीर बादल का बयान से भी जो बंदी सिंघां की रिहाई वास्ते या बंदी सिंघां के केसां की पैरवी असी की है श्रोमणी अकाली दल ने की है पर एक ड्रामा ही है मैं तो पता ही नहीं लग्या भी अज तक मैं तकरीबन 25 साल तो इन्हां केसां नाल जुड़िया वा भी श्रोमणी अकाली दल वालों कोई वकील करके उन्होंने केसां की पैरवी की गई है। प्रधानमंत्री के पंजाब आन के उस तो पहले चर्चावान छड़िया सी कि पंजाब में बहुत कुछ मिल जा रहा जिद गल आ रही थी कि बंदी सिंह की रिहाई भी संभव हो सकती है पर लगता है कि हूँ जिस तरीके के हालात बने हैं तो ये जड़िया गल् चल रही सी ये बिल्कुल बंद हो गई ठप हो गई मैं कहना वो एक बेईमानी के तौर पर वो आया वो दिल च कुछ होर सी जिस तरह वो मन की बात कहता पर इस तरह का वो दिलों कुछ करना नहीं चाहता सी। बेअदबी की घटना दरबार साहब तक पहुँच गई दरबार साहब के भी एक व्यक्ति ने बेअदबी की कोशिश की उस तो बाद बेअदबी घटना भी बाद दस्तूर जारी हुई 2015 सब तो पहला जिहड़ी जवाहर के पिंड तो गुरु साहब का सरूप चोरी करके उन्होंने बेअदबी करी वो अंग गलियां खिलारे गए उस टाइम सरकार की दी सी जी पंथक सरकार सी अकाली सरकार सी वो पंथक सरकार इत्थे तक पहुँची भी उस जिहड़ा मुख दोषी सी उस बेअदबी का सरसे वाला साहब उन्हूं माफी वास्ते श्री अकाल तख्त साहब तक पड़ते इन्ना ज़्यादा संगतां दे विच रोस है हर सिख नौजवान चाहुंदा कि जदों साधवी प्रग्या वर्गी मतलब बाहर तुरी फिरदे ने इह लोक ते साडे सिख नौजवानां नूं क्यों बंदी बनाया साडे नाल धक्का क्यों हालात बड़े नाजुक ने पंजाब में इस वेले क्योंकि चोणां दा भी समा है बेअदबी की घटना भी सामने आई बंब ब्लास्ट भी होया बेअदबी एक होर हुई तो बहुत सारिया चिंतावान ने तुम मैं लगता कि तुहाडी भी गलबात होंदी रहिंदी होणी जगतार सिंह खवारा होरां दे नाल उन्होंने नाल जो गलबात होंदी है कि सारे मसले विचारे जाते गलबात करते उन्होंने जानकारी सारी मिलती रहती है वो इस बारे बहुत फिक्रमंद है क्योंकि सिखां नाल ही सरासर धक्के हो रहे हैं कोई भी सरकार होंगी है फर्ज करो एक कांग्रेस सरकार नहीं पंथक सरकार अकाली सरकार ने भी सिखां नाल धक्के करे जिहड़े बनदे साडे हक सी उह नहीं दित्ते मैं तां कहना भी जिस तरह कांग्रेस नूं एक सिखां दी दुश्मन पार्टी मन्निया जा रहा जिहड़ा केजरीवाल की सोच है वह भी यही सोच है जिहड़ी कांग्रेस दी सी सिखां प्रति कोई उहदी चंगी सोच कानून अनुसार बनता भी जिस स्टेट का केस है मुरजम उस स्टेट च हाजर चाहिए पर अज उन्होंने पंजाब ट्रांसफर नहीं किया जा रहा यह भी वो केजरीवाल सरकार के अधिकार खेत्र की गल है उत्थे तो उन्होंने रिलीव नहीं कर रही पंजाब नहीं भेज रही जिहड़ी हिंदू लीडर ने वो रोज़ स्टेटमेंट दे रहे हैं कि असी 25 तक हिंदू राष्ट्र बना देना ठीक है असी हथियार देने ने हिंदुओं को एक घट गिणती कौम का कतल करना वा असी
जिहड़े दूजे लोगों के बच्चे ने वह भी जम्मण तो रोक देने। सो यह जी जी मनुखता के खिलाफ अब गल्लां ने वह हो रही ने, उन्हां दे खिलाफ एक भी धारा नहीं लाई जाती कि जी धारावां ने कानून ने वह सिखां दे लाउण नूं बणे। रोजाना स्पोक्समैन देख रहे हो तुसीं इस वक्त तुहाडे नाल तुहाडा अपना दोस्त हरदीप सिंह पोगल। पंजाब के सियासी माहौल नूं देखते हुए बहुत सारिया चर्चावां पिछले दिन विच पंजाब दे विच चल रही सी कि बंदी सिंघां दी रिहाई भी हो सकती है, पर इस वक्त जिस तरीके के हालात पैदा हुए ने एक बार फिर एक वड्डा फुल स्टॉप जिहड़ा आ उह नज़र आ रहा है इस मंग दे उपर। लंबे समय तो बंदी सिंघां दी रिहाई नूं लैके चर्चावां चलदियां रहियां ने, कोशिशां हुंदियां रहियां ने, पर हाले तक कोई भी अजिही गतिविधि सामने नहीं आई जिस तों आसवंद हो सके भी हाँ इन्हां दी रिहाई होण जा रही है, क्योंकि कानून कहिंदा हैगा कि वह अपनी सज़ा पूरी कर चुके ने। तो इस मुल्क दे विच दोहरे मापदंड क्यों हैगे आ वो उसनूं लैके बहुत वड्डे पद्धर ते किंतु परंतु रहे ने। अज असीं गलबात करके समझण की कोशिश कर रहे हैं, क्योंकि एक कोशिश दोबारा आरंभी जा रही है एक मार्च के रूप के लोगों लामबंद करके इस मंग नूं होर उचेचे तौर पर रखण की, कि लोगों नूं दस्या जाए कि बंदी सिंघां दे नाल किस तरीके दे नाल उन्हां दे मनुखी अधिकारां दा घाण हो रहा है। सजावां पूरियां करन तो बाद भी उन्हां नूं ना तो पैरोल मिल रही है ना तो घरां दे विच वापस आउण दित्ता जा रहा है। साडे नाल उचेचे तौर पर अज अकाल यूथ तो जसविंदर सिंह ते नाल दी नाल दूसरे पासे जथेदार जगतार सिंह हवारा दे फादर साहब गुरचरण सिंह साडे नाल ने। बाबा जी बहुत बहुत स्वागत है जी तुहाडा। वाहिगुरू जी का खालसा वाहिगुरू जी की फतेह। जी वाहिगुरू जी की फतेह। बाबा जी जे असीं समझण की कोशिश करिए, लंबा समा हो गया बंदी सिंघां दी रिहाई नूं लैके बहुत सारियां कोशिशां हुंदियां रहियां ने, ਤੁਹਾਡਾ ਤਾਂ ਆਪਣਾ ਪਰਿਵਾਰ ਦਾ ਇੱਕ ਜੀ ਇਸ ਤਰੀਕੇ ਨਾਲ ਇਸ ਪੂਰੇ ਆਲਮ ਦੇ ਵਿੱਚੋਂ ਲੰਘ ਰਿਹਾ ਹੈਗਾ, ਕਿਸ ਤਰੀਕੇ ਨਾਲ ਦੇਖਦੇ ਹੋ? ਵਾਅਦੇ ਬਹੁਤ ਹੁੰਦੇ ਨੇ, ਭਰੋਸੇ ਬੜੇ ਮਿਲੇ ਨੇ ਹੁਣ ਤੱਕ, ਤਾਂ ਇਸ ਵਕਤ ਕੀ ਜ਼ਿਹਨ ਦੇ ਵਿੱਚ ਚੱਲ ਰਿਹਾ ਹੈਗਾ ਤੁਹਾਡਾ? ਦੇਖੋ ਜਿਹੜਾ ਬੰਦੀ ਸਿੰਘਾਂ ਦਾ ਰਿਹਾਈ ਦਾ ਮੋਰਚਾ ਜੀ, ਇਹ ਇਹਦੇ ਵਾਸਤੇ ਪਹਿਲਾਂ ਵੀ ਕੋਸ਼ਿਸ਼ਾਂ ਹੁੰਦੀਆਂ ਰਹੀਆਂ। ਜਿਸ ਤਰ੍ਹਾਂ ਗੱਲ ਕਰਾਂ ਮੈਂ ਇੱਥੇ ਹੀ ਮੋਹਾਲੀ ਵਿੱਚ ਗੁਰਦੁਆਰਾ ਅੰਬ ਸਾਹਿਬ ਵਿੱਚ ਭਾਈ ਗੁਰਬਖਸ਼ ਸਿੰਘ ਨੇ ਮਰਨ ਵਰਤ ਰੱਖਿਆ ਸੀ, ਉਦੋਂ ਵੀ ਇਹੀ ਮੁੱਦਾ ਸੀ ਜੀ ਬੰਦੀ ਸਿੰਘਾਂ ਦੀ ਰਿਹਾਈ ਦਾ। ਪਰ ਉਸ ਟਾਈਮ ਅਕਾਲੀ ਸਰਕਾਰ ਸੀ ਜੀ, ਪ੍ਰਕਾਸ਼ ਸਿੰਘ ਬਾਦਲ ਦੀ ਪੰਥਕ ਸਰਕਾਰ ਸੀ। ਜਦੋਂ ਤਕਰੀਬਨ 73 ਦਿਨਾਂ ਬਾਅਦ ਉਸ ਮੋਰਚੇ ਦੀ ਉਹ ਹੀ ਸਰਕਾਰ ਦੇ ਨੁਮਾਇੰਦੇ ਆਏ, ਇੱਥੇ ਤੱਕ ਕਿ ਸ਼੍ਰੀ ਅਕਾਲ ਤਖਤ ਦਾ ਜਹਿਦਾਰ ਗੁਰਬਚਨ ਸਿੰਘ ਸੀ ਉਸ ਟਾਈਮ, ਉਹ ਆਇਆ ਅਤੇ ਸ਼੍ਰੀ ਕੇਸਗੜ੍ਹ ਸਾਹਿਬ ਦਾ ਜਹਿਦਾਰ ਸੀ ਮੱਲ ਸਿੰਘ ਜੀ, ਉਹ ਆ ਕੇ ਸਰਕਾਰ ਦੇ ਨੁਮਾਇੰਦੇ ਬਣ ਕੇ ਸਰਕਾਰ ਦੇ ਕਹੇ 'ਤੇ ਹੀ ਉਹਨਾਂ ਨੇ ਉਹਦਾ ਮਰਨ ਵਰਤ ਸੀ ਜਿਹੜਾ ਖਿਲਾਇਆ ਜੀ ਭਾਈ ਗੁਰਬਖਸ਼ ਸਿੰਘ ਦਾ, ਇਹ ਕਹਿ ਕੇ ਕਿ ਉਹਨਾਂ ਸਿੰਘਾਂ ਨੂੰ ਅੱਜ ਅਸੀਂ ਬੰਦੀ ਸਿੰਘਾਂ ਨੂੰ ਪੈਰੋਲ 'ਤੇ ਰਿਹਾਅ ਕਰਦੇ ਹਾਂ ਇੱਕ ਮਹੀਨੇ ਦੀ ਪੈਰੋਲ 'ਤੇ, ਪਰ ਇੱਕ ਮਹੀਨੇ ਦੇ ਅੰਦਰ ਅੰਦਰ ਹੀ ਇਹਨਾਂ ਦੀ ਜੋ ਪ੍ਰੋਸੈਸ ਹੈ ਉਹਨੂੰ ਪੂਰਾ ਕਰਕੇ ਸਰਕਾਰ ਵੱਲੋਂ ਉਹਨਾਂ ਦੀ ਪੱਕੀ ਰਿਹਾਈ ਕੀਤੀ ਜਾਵੇਗੀ ਜੀ। ਪਰ ਇੱਕ ਉਹਨਾਂ ਦੀ ਪੈਰੋਲ ਤਾਂ ਤਿੰਨ ਸਿੰਘਾਂ ਨੂੰ ਮਿਲੀ ਸੀ ਉਸ ਟਾਈਮ, ਭਾਈ ਸ਼ਮਸ਼ੇਰ ਸਿੰਘ ਨੂੰ, ਭਾਈ ਗੁਰਮੀਤ ਸਿੰਘ ਅਤੇ ਭਾਈ ਲਖਵਿੰਦਰ ਸਿੰਘ ਨੂੰ, ਪਰ ਉਹਨਾਂ ਨੂੰ ਇੱਕ ਮਹੀਨੇ ਬਾਅਦ ਫਿਰ ਜੇਲ੍ਹ ਵਾਪਸ ਆਉਣਾ ਪਿਆ, ਕਿਉਂਕਿ ਉਹਨਾਂ ਦੀ ਪੱਕੀ ਰਿਹਾਈ ਦਾ ਕੋਈ ਵੀ ਸਰਕਾਰ ਵੱਲੋਂ ਪ੍ਰਬੰਧ ਨਹੀਂ ਹੋਇਆ। ਇਸ ਕਰਕੇ ਸਮੇਂ ਸਮੇਂ 'ਤੇ ਜਿਸ ਤਰ੍ਹਾਂ ਬਾਕੀ ਸਿੰਘ ਹੈ ਭਾਈ ਦਵਿੰਦਰ ਪਾਲ ਸਿੰਘ ਭੁੱਲਰ ਹੈ ਉਹ ਆਪਣੀ ਸਜ਼ਾ ਪੂਰੀ ਕਰ ਚੁੱਕੇ ਹੈ, ਇੱਥੇ ਤੱਕ ਕਿ ਸੁਪਰੀਮ ਕੋਰਟ 'ਚ ਜਿਹੜੇ ਉਹਨੇ ਹੁਣ ਰਿਟ ਪਾਈ ਸੀ ਉਹ ਵੀ ਕੈਂਸਲ ਹੋ ਚੁੱਕੀ ਹੈ, ਉਹਦੀ ਉਹਨਾਂ ਦੀ ਰਿਹਾਈ ਬਣਦੀ ਹੈ, ਉਹਨਾਂ ਦੀ ਰਿਹਾਈ ਵੀ ਨਹੀਂ ਹੋ ਰਹੀ। ਭਾਈ ਗੁਰਦੀਪ ਸਿੰਘ ਖਹਿੜਾ ਜੋ ਤਕਰੀਬਨ 28 ਸਾਲ ਸਜ਼ਾ ਕੱਟ ਚੁੱਕੇ ਹੈ ਉਮਰ ਕੈਦ ਦੀ ਜਗ੍ਹਾ, ਪਰ ਉਹਨਾਂ ਦੀ ਰਿਹਾਈ ਵੀ ਨਹੀਂ ਹੋ ਰਹੀ। ਇਸੇ ਤਰ੍ਹਾਂ ਬਹੁਤ ਸਾਰੇ ਮੁੱਦੇ ਹੈ ਬੰਦੀ ਸਿੰਘਾਂ ਦੀ ਰਿਹਾਈ ਦੇ, ਉਹਨਾਂ ਦੀ ਰਿਹਾਈ ਵਾਸਤੇ ਹੀ ਇਹ ਹੁਣ ਜਿਹੜਾ 11 ਤਰੀਕ ਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਰੋਸ ਮਾਰਚ ਕੱਢਿਆ ਜਾ ਰਿਹਾ, ਜਿਸ ਵਿੱਚ ਮੇਨ ਅਕਾਲ ਯੂਥ ਚ ਜਹਿਦਾਰ ਜਗਤਾਰ ਸਿੰਘ ਹਵਾਰਾ ਕਮੇਟੀ ਅਤੇ ਵਰਲਡ ਸਿੱਖ ਪਾਰਲੀਮੈਂਟ ਅਤੇ ਹੋਰ ਪੰਥਕ ਜਥੇਬੰਦੀਆਂ ਨੂੰ ਨਾਲ ਲੈ ਕੇ ਉਹਨਾਂ ਦੇ ਸਹਿਯੋਗ ਨਾਲ ਵੱਡੇ ਪੱਧਰ 'ਤੇ ਕੀਤਾ ਜਾ ਰਿਹਾ। ਅੱਜ ਅਸੀਂ ਸੰਗਤਾਂ ਨੂੰ ਅਪੀਲ ਵੀ ਕਰਦੇ ਹਾਂ ਵੀ 11 ਤਰੀਕ ਨੂੰ ਉਸ 'ਚ ਵੱਧ ਤੋਂ ਵੱਧ ਆਪਣੇ ਆਪਣੇ ਸਾਧਨਾਂ ਰਾਹੀਂ ਸ਼ਾਮਲ ਹੋ ਕੇ ਅਸੀਂ ਆਪਣੀ ਉਹ ਬੰਦੀ ਸਿੰਘਾਂ ਦੀ ਰਿਹਾਈ ਦੀ ਆਵਾਜ਼ ਹੈ ਜਿਹੜੀ ਸਰਕਾਰ ਦੇ ਕੰਨਾਂ ਤੱਕ ਪਹੁੰਚਾ ਚੁੱਕੀ ਹੈ ਉਹਦੇ ਸੰਬੰਧ ਵਿੱਚ ਅਸੀਂ ਇਹ ਕੱਢ ਰਹੇ ਹਾਂ। ਬਿਲਕੁਲ ਜਸਵਿੰਦਰ ਜੀ, ਜੇ ਸਮਝਣ ਦੀ ਕੋਸ਼ਿਸ਼ ਕਰੀਏ, ਲੰਮਾ ਸਮਾਂ ਹੋ ਗਿਆ, ਆਪਾਂ ਪਹਿਲਾਂ ਵੀ ਚਰਚਾ ਕੀਤੀ ਸੀ ਇਸ ਮੁਤਲਕ ਕਿ ਬਹੁਤ ਵੱਡੇ ਪੱਧਰ 'ਤੇ ਭਰੋਸੇ ਤਾਂ ਦਿੱਤੇ ਗਏ
पर उन्हां दा सियासीकरण होया, उन्हां दा लाहा लिया गया। हुण जिहड़ी ये मार्च कढ़न जा रहे हो, मुख तौर ते किस तरीके नाल सरकार तक आवाज़ पहुँचा रहे हो, जाने कि आसमंद हो जां किस तरीके नाल भरोसा कर रहे हो, जां की दसण दी कोशिश कर रहे हो इस मार्च दे जरिए? देखो जी, सिखां ने बड़ियां मूवमेंटां लड़ियां ने, बड़े संघर्ष लड़े ने। फिलहाल साढ़े सामने एक बहुत वड्डी एग्जाम्पल है किसानी संघर्ष, जिहड़ा पूरी कौम ने पूरे मुल्क दे लोकां नूं एक बहुत वड्डी जित दवाई है मोदी हुकूमत दे खिलाफ। जिहड़ा किसानी कानून सीगे उहनां नूं रद्द करा के, जेकर जिदन कानून रद्द हुंदे ने गुरपुरब वाले दिन, ਉਹ ਤੋਂ ਦੋ ਦਿਨ ਚਾਰ ਦਿਨ ਪਹਿਲਾਂ ਦੀ ਲੋਕਾਂ ਦੀ ਸਟੇਟਮੈਂਟ ਸੀਗੀ ਕਿ ਇਹ ਕਾਨੂੰਨ ਰੱਦ ਹੋ ਜਾਣਗੇ। ਮੋਦੀ ਸਰਕਾਰ ਤੇ ਮੰਨ ਨਹੀਂ ਰਹੀ ਵੀ ਕਿਸਾਨ ਜਾਂ ਸਿੱਖ ਹਜੇ ਤੱਕ ਉੱਥੇ ਬੈਠੇ ਨੇ ਵੀ ਕਾਨੂੰਨ ਤੇ ਰੱਦ ਹੋਣੇ ਨਹੀਂ, ਕਿ ਐਨਰਜੀ ਵੇਸਟ ਹੋ ਰਹੀ ਹੈ। ਸੋ ਸਿੱਖਾਂ ਨੇ ਹਮੇਸ਼ਾ ਜਿਹੜੀ ਜੰਗ ਹੈ, ਸੰਘਰਸ਼ ਹੈ, ਉਹ ਜਿੱਤ ਦੇ ਸੰਦਰਭ ਦੇ ਵਿੱਚ ਜਾ ਕੇ ਲੜਨਾ। ਜਦੋਂ ਅੰਗਰੇਜ਼ਾਂ ਨੇ ਗੁਰਦੁਆਰਾ ਬੰਗਲਾ ਸਾਹਿਬ ਦੀ ਕੰਧ ਢਾਤੀ ਸੀ ਤੇ ਉਹ 13 ਸਾਲ ਬਾਅਦ ਦੁਬਾਰਾ ਵਾਪਸ ਬਣਵਾ ਲਈ ਸੀ ਅਸੀਂ। ਬੇਸ਼ੱਕ ਸਾਨੂੰ ਉਹ ਬਣਾਉਣ ਦੇ ਲਈ 13 ਸਾਲ ਲੱਗੇ, ਪਰ ਉਹ ਦੁਬਾਰਾ ਬਣਾਈ ਹੈ ਅਸੀਂ। ਸੋ ਇਸੇ ਤਰੀਕੇ ਦੇ ਨਾਲ ਜਿਹੜਾ ਸਾਡਾ ਇਤਿਹਾਸ ਹੈ, ਸਾਨੂੰ ਆਵਾਜ਼ਾਂ ਮਾਰ ਮਾਰ ਸਾਡੇ ਜਿਹੜੇ ਸਿੱਖ ਨੌਜਵਾਨ ਨੇ ਉਹ ਇਤਿਹਾਸ ਦੀ ਕੰਨਾਂ ਦੇ ਵਿੱਚ ਆਵਾਜ਼ਾਂ ਪੈਂਦੀਆਂ ਨੇ ਕਿ ਤੁਸੀਂ ਉਸ ਕੌਮ ਦੇ ਨੌਜਵਾਨ ਹੋ ਜਿਹੜੇ ਇੰਨੇ ਸਮੇਂ ਬਾਅਦ ਵੀ ਆਪਣਾ ਇਨਸਾਫ ਲੈ ਲੈਂਦੇ ਹੋ। ਸੋ ਉਸੇ ਇਤਿਹਾਸ ਨੂੰ ਸਮਝਦੇ ਹਾਂ, ਸੁਣਦੇ ਹਾਂ, ਵਿਚਾਰਦੇ ਹਾਂ। ਅਸੀਂ ਪਹਿਰਾ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਅਕਾਲੀ ਯੂਥ ਵੱਲੋਂ, ਜਥੇਦਾਰ ਸਾਹਿਬ ਦੀ ਅਗਵਾਈ 'ਚ, ਕਿ ਅਸੀਂ ਸਮੂਹ ਬੰਦੀ ਸਿੰਘਾਂ ਦੀ ਜਿਹੜੀ ਉਹਨਾਂ ਨੂੰ ਬੰਦੀ ਬਣਾਇਆ ਹੋਇਆ ਜੇਲ੍ਹਾਂ 'ਚ, ਉਹ ਗੱਲ ਹੈ ਅਸੀਂ ਸਿੱਖਾਂ ਦੇ ਇਕੱਲੇ ਇਕੱਲੇ ਘਰ ਦੇ ਵਿੱਚ ਪਹੁੰਚਾਉਣੀ ਹੈ, ਕਿ ਸਾਡੇ ਨਾਲ ਪੰਜਾਬ ਦੇ ਅੰਦਰ, ਭਾਰਤ ਦੇ ਅੰਦਰ ਇਸ ਤਰ੍ਹਾਂ ਦਾ ਸਲੂਕ ਹੋ ਰਿਹਾ ਕਿ ਸਾਡੇ ਬੰਦੇ, ਤੁਸੀਂ ਇੱਕ ਗੱਲ ਦੇਖੋ, ਪਾਕਿਸਤਾਨ ਦੀ ਚਾਈਨਾ ਆਪਣਾ ਭਾਰਤ ਨਾਲ ਜੰਗ ਹੁੰਦੀ ਹੈ, ਕੁਛ ਕੈਦੀ ਜਿਹੜੇ ਭਾਰਤ ਦੇ ਬੰਦੀ ਬਣਾਏ ਜਾਂਦੇ ਨੇ ਤੇ ਕੁਛ ਬਣਾਏ ਜਾਂਦੇ ਨੇ ਪਾਕਿਸਤਾਨ ਦੇ। ਉਸ ਤੋਂ ਬਾਅਦ ਚਾਈਨਾ ਤੇ ਭਾਰਤ ਦੀ ਜੰਗ ਹੁੰਦੀ ਹੈ, ਭਾਰਤੀ ਕਿੰਨੇ ਕੈਦੀ ਉਹਨਾਂ ਨੇ ਬੰਦੀ ਬਣਾ ਲਏ ਨੇ ਚਾਈਨਾ ਵਾਲਿਆਂ ਨੇ, ਕੁਛ ਭਾਰਤ ਵਾਲਿਆਂ ਨੇ ਵੀ ਬਣਾ ਲਏ ਸੀ ਕੁਛ ਗਿਣਤੀ ਦੇ ਵਿੱਚ। ਪਰ ਉਹ ਜੰਗਾਂ ਜਦੋਂ ਖਤਮ ਹੁੰਦੀਆਂ ਨੇ ਤੇ ਉਹਨਾਂ ਨੂੰ ਛੱਡ ਦਿੱਤਾ ਜਾਂਦਾ, ਉਹ ਗੱਲ ਇਹ ਨਹੀਂ। ਉਹ ਇੱਕ ਸਮਾਂ ਸੀ ਜਿਹੜਾ ਆਪਸੀ ਟਕਰਾਅ ਦਾ ਸੀ, ਜਦੋਂ ਉਹ ਬੰਦੇ ਗੱਲ ਖਤਮ ਹੋ ਗਈ ਤਾਂ ਛੱਡਤਿਆ ਉਹਨਾਂ ਨੂੰ। ਤੁਸੀਂ ਪਾਕਿਸਤਾਨ ਦੇ ਜਿਹੜੇ ਬੰਦੇ ਹੋ, ਤੁਸੀਂ ਤੁਹਾਡਾ ਜਿਹੜਾ ਮੀਡੀਆ, ਭਾਰਤੀ ਮੀਡੀਆ, ਮਤਲਬ ਤੁਹਾਡਾ ਚੈਨਲ ਦੀ ਨਹੀਂ ਮੈਂ ਗੱਲ ਕਰ ਰਿਹਾ, ਹੋਰ ਬੜੇ ਚੈਨਲ ਨੇ ਜਿਹੜੇ, ਤੁਸੀਂ ਸਮਝ ਗਏ ਹੋ ਮੈਂ ਕਿਹੜੇ ਚੈਨਲਾਂ ਦੀ ਗੱਲ ਕਰ ਰਿਹਾ, ਕਿ ਉਹ ਸਾਰਾ ਦਿਨ ਖਬਰ ਚਲਾਉਂਦਾ ਕਿ ਪਾਕਿਸਤਾਨ ਸਭ ਤੋਂ ਵੱਡਾ ਮਤਲਬ ਦੁਸ਼ਮਣ ਇੰਡੀਆ, ਮਤਲਬ ਏਸ਼ੀਆ ਦੇ ਵਿੱਚ, ਪੂਰੀ ਦੁਨੀਆ 'ਚ ਸਾਡਾ ਇੰਡੀਆ ਦਾ ਉਹ ਹੈ। ਭਾਰਤੀ ਮੀਡੀਆ ਕਹਿੰਦਾ ਜਾਂ ਭਾਰਤ ਸਰਕਾਰ ਬੀਜੇਪੀ ਖਾਸ ਤੌਰ ਇਹ ਗੱਲ ਦਾ ਐਲਾਨ ਕਰਦੀ ਹੈ ਕਿ ਸਾਨੂੰ ਤੁਸੀਂ ਪਾਕਿਸਤਾਨ ਨਾਲੋਂ ਵੀ ਵੱਡਾ ਦੁਸ਼ਮਣ ਗਿਣ ਦਿਓ ਸਿੱਖਾਂ ਦਾ। ਇਹਦਾ ਮਤਲਬ ਇਹ ਸਮਝੀਏ ਅਸੀਂ ਕਿ ਜਿਹੜੇ ਤੁਸੀਂ ਪਾਕਿਸਤਾਨ ਦੇ ਕੈਦੀ ਰਿਹਾ ਕਰਦੇ ਨੇ, ਮੈਂ ਖਿਲਾਫ ਨਹੀਂ ਹੈਗਾ, ਮੈਂ ਹਮੇਸ਼ਾ ਹੱਕ ਦੇ ਹਾਂ, ਭਾਵੇਂ ਉਹ ਚਾਈਨਾ ਦਾ ਕੈਦੀ ਹੈ, ਭਾਵੇਂ ਜਦੋਂ ਕੋਈ ਜੰਗ ਹੁੰਦੀ ਹੈ, ਜਦੋਂ ਤੁਹਾਡਾ ਸਮਝੌਤਾ ਹੁੰਦਾ, ਜਦੋਂ ਗੱਲਬਾਤ ਅੱਗੇ ਚੱਲਦੀ ਹੈ, ਤੇ ਉਹਨਾਂ ਦੇ ਕੈਦੀ ਰਿਹਾ ਕਰਨੇ ਚਾਹੀਦੇ। ਇਹੀ ਮਨੁੱਖੀ ਅਧਿਕਾਰ ਨੇ, ਮਨੁੱਖੀ ਅਧਿਕਾਰਾਂ ਦਾ ਗੱਲ ਜਦੋਂ ਅਸੀਂ ਕਰਦੇ ਹਾਂ ਤਾਂ ਬੜੇ ਦੋਹਰੇ ਮਾਪਦੰਡ ਦੇਖਣ ਨੂੰ ਮਿਲਦੇ ਨੇ। ਬਾਬਾ ਜੀ, ਜੇ ਸਮਝਣ ਦੀ ਕੋਸ਼ਿਸ਼ ਕਰੀਏ, ਜਿਸ ਤਰੀਕੇ ਨਾਲ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਦੇ ਪੰਜਾਬ ਆਣ ਕੇ, ਉਸ ਤੋਂ ਪਹਿਲਾਂ ਚਰਚਾਵਾਂ ਛਿੜੀਆਂ ਸੀ ਕਿ ਪੰਜਾਬ ਨੂੰ ਬਹੁਤ ਕੁਛ ਮਿਲ ਜਾ ਰਿਹਾ, ਜਿਹਦੇ ਵਿੱਚ ਇਹ ਵੀ ਗੱਲ ਆ ਰਹੀ ਸੀ ਕਿ ਬੰਦੀ ਸਿੰਘਾਂ ਦੀ ਰਿਹਾਈ ਵੀ ਸੰਭਵ ਹੋ ਸਕਦੀ ਹੈ, ਪਰ ਲੱਗਦਾ ਕਿ ਹੁਣ ਜਿਸ ਤਰੀਕੇ ਦੇ ਹਾਲਾਤ ਬਣੇ ਨੇ ਤਾਂ ਇਹ ਜਿਹੜੀਆਂ ਗੱਲਾਂ ਚੱਲ ਰਹੀਆਂ ਸੀ ਇਹ ਬਿਲਕੁਲ ਬੰਦ ਹੋ ਗਈਆਂ, ਠੱਪ ਹੋ ਗਈਆਂ। ਦੇਖੋ, ਸਰਕਾਰ ਵੱਲੋਂ ਕੋਈ ਇਸ ਤਰ੍ਹਾਂ ਦਾ ਉਹ ਨਹੀਂ ਗੱਲ ਚੱਲ ਰਹੀ ਸੀ ਵੀ ਬੰਦੀ ਸਿੰਘਾਂ ਦੀ ਰਿਹਾਈ, ਜਿਹੜਾ ਮੋਦੀ ਇੱਥੇ ਪੰਜਾਬ ਆ ਰਿਹਾ ਉਹ ਐਲਾਨ ਕਰਕੇ ਜਾਵੇਗਾ ਵੀ ਉਹਨਾਂ ਦੀ ਰਿਹਾਈ ਵਾਸਤੇ, ਹੋਰ ਵੀ ਸਿੱਖ ਮੁੱਦੇ ਜਿਹੜੇ ਉਹਨਾਂ ਨੂੰ ਵੀ ਪਹਿਲ ਦੇ ਆਧਾਰ 'ਤੇ ਲਏਗਾ ਉਹ, ਜਾਂ ਜਿਸ ਤਰ੍ਹਾਂ ਸਾਡਾ ਚੰਡੀਗੜ੍ਹ ਦਾ ਮੁੱਦਾ ਵੀ ਉਹਨੂੰ ਵੀ ਚੰਡੀਗੜ੍ਹ ਪੰਜਾਬ ਨੂੰ ਦੇ ਕੇ ਜਾਵੇਗਾ। ਪਰ ਮੈਂ ਕਹਿੰਦਾ ਉਹਦਾ ਇੱਕ ਬੇਈਮਾਨੀ ਦੇ ਤੌਰ 'ਤੇ ਉਹ ਆਇਆ, ਉਹਦੇ ਦਿਲ 'ਚ ਕੁਛ ਹੋਰ ਸੀ, ਜਿਸ ਤਰ੍ਹਾਂ ਉਹ ਮਨ ਕੀ ਬਾਤ ਕਹਿੰਦਾ, ਪਰ ਇਸ ਤਰ੍ਹਾਂ ਦਾ ਉਹ ਦਿਲੋਂ ਕੁਛ ਕਰਨਾ ਨਹੀਂ ਚਾਹੁੰਦਾ ਸੀ, ਉਲਟਾ ਪੰਜਾਬ ਦੇ ਸਿਰ ਜਿਹੜਾ ਬਦਨਾਮੀ ਦਾ ਇੱਕ ਉਹ ਕਰਕੇ ਗਿਆ ਜੋ ਸਰਾਸਰ ਗਲਤ ਹੈ, ਕਿਉਂਕਿ ਅਸਲ ਤਾਂ ਉਸ ਦੀ ਕੋਈ ਹੋਂਦ ਹੈ ਨਹੀਂ ਪੰਜਾਬ 'ਚ। ਕੁਛ ਜਿਹੜੇ ਮੈਂ ਕਹਿੰਦਾ ਵੀ ਤੰਗ ਜ਼ਮੀਰ ਦੇ ਲੋਕਾਂ ਨੂੰ ਉਹਨੇ ਲਾਲਚ ਦੇ ਕੇ ਆਪਣੇ ਮਗਰ ਲਾਇਆ ਸੀ, ਇਹੀ ਦਿਖਾ ਕੇ ਵੀ ਮੈਂ ਇਹ ਕਰ ਦੇਣਾ, ਪੰਜਾਬ ਦਾ ਇਹ ਕਰ ਦੇਣਾ, ਉਹ ਬਿਲਕੁਲ ਸਾਰਾ ਫਲਾਪ ਹੀ ਹੋਇਆ। ਇਸ ਤਰ੍ਹਾਂ ਦਾ ਕੋਈ ਉਹ ਨਾ ਐਲਾਨ ਕਰਕੇ ਗਿਆ, ਨਾ ਉਹਦੇ ਦਿਲ 'ਚ, ਜੇ ਉਹਨੂੰ ਕਰਨਾ ਹੁੰਦਾ ਉਹਦਾ ਸਾਰਾ ਕੁਛ ਉਹਨੂੰ ਆਉਣ ਤੋਂ ਪਹਿਲਾਂ ਕਰਨਾ ਚਾਹੀਦਾ ਸੀ।
जिस तरह उन्हें चलो हुण कानून जिहड़े रद्द होए हैं उस ने गुरु नानक देव जी दे प्रकाश दिहाड़े दे दिन ते मैं चलो उन्हें चंगी भी कहना भी ये सोच उहदी चंगी है जिहड़ी उस दिन वह कानून रद्द किते हैं किसान विरोधी वापस लए हैं सरकार ने पर इस तरह जे वह कोई ऐलान कर जाता सिखां च उहदा मना च हाँ प्रभाव जाता सी देखो सिख एक इस तरह की कौम है सिख का हिरदा यह जहा भी जे कोई भावें दुश्मन भी है जब ओदी शरण च आउंदा ओदे नाल प्यार करदा ओनू गले लाउंदा माफ कर दिंदा जी ये तो होना ही सी जे ओह इस तरह की बंदी सिंघां दी रिहाई करके जांदा होर सिक्के मुद्दे है उन्होंने हल करके जाता बाबा जी ये ज एक सवाल थोड़े तो एक मैं जरूर करना चाहाँगा जिस तरीके के पंजाब के हालात ने 2015 तो बेअदबी दियां इन्नियां ज़्यादा घटनावां सामने आ चुकियां हुण तक लगता कि साढ़े भी कित ना कि कमी रहेगी या जिहड़ियां साड़ियां सिरमौर संस्थावां ने जां साढ़े आगू ने जिहड़े साढ़े नाल वादे करदे ने भी असीं तुहाडे खिते दे आगू हाँ तुहाडे नाल ही काम कर रहे तुहानूं इंसाफ दवावांगे बेअदबी की घटना दरबार साहब तक पहुँच गई दरबार साहब दे विच भी एक व्यक्ति ने बेअदबी की कोशिश की उस तो बाद बेअदबी दी घटना भी बाद दस्तूर जारी ने की हालात की समझते हो तुसीं देखो जी उस च असीं सिख भी जिम्मेवार हैं क्योंकि 2015 च सब तो पहला जिहड़ी जवाहर के पिंड तो गुरु साहब का सरूप चोरी करके उन्होंने बेअदबी करी उहदे अंग गलियां च खलारे गए उस टाइम सरकार की दी सी जी पंथक सरकार सी अकाली सरकार सी उहदा फर्ज नहीं बनता सी उस टाइम उन्हां दे खिलाफ जिहड़ी बनदी कारवाई करनी बनदी सी करनी चाहीदी सरकार नूं पर सरकार वो पंथक सरकार इत्थे तक पहुंची भी उस जिहड़ा मुख दोषी सी उस बेअदबी दा सरसे वाला साध उहनूं माफ़ी वास्ते श्री अकाल तख्त साहिब तक वरत्या गया कि ये साडी सिखां वास्ते कि बहुत उस वाली गल नहीं है एक अपनी कुर्सी कायम रख रखण वास्ते वोटा लैण वास्ते श्री अकाल तख्त साहब नू अपनी सियासी सोच वास्ते वरत्या गया देखो ये साडा असीं आप कसूरवार है श्रोमणी कमेटी कसूरवार है जहेदार अकाल तख्त साहब जिन्हें उन्हूं माफ करिया या जो श्रोमणी कमेटी वालों ओदी माफ़ी नू सही ठहराउण वास्ते 93 लाख रुपये गुरु दी गोलक विचों उस इश्तहारां ते मीडिया नू अखबारां ते गए दसो किन्ना सरासर तक कि असीं आप इहदे कसूरवार है नहीं जसविंदर जी जे समझण दी कोशिश करिए जिदा असीं लगातार जिक्र कर रहे हैं कि इंसाफ होना चाहिए दोहरे मापदंड हैगे ने इहनां दी इहनां दे बाबत भी कोई फैसले लैने चाहिए ने हुण जिस तरीके नाल तुसीं इह मार्च कढ़न जा रहे हो इस मार्च दे विच ਤੁਸੀਂ ਆਪਣੇ ਵੱਲੋਂ ਆਵਾਜ਼ ਰੱਖੋਗੇ ਲੋਕਾਂ ਨੂੰ ਲਾਮਬੰਦ ਕਰੋਗੇ ਇਹ ਮਾਰਚ ਕਿੱਥੋਂ ਕਿੱਥੋਂ ਕਿੱਧਰ ਤੱਕ ਪਹੁੰਚੇਗਾ ਜਾਂ ਕਿਸ ਤਰੀਕੇ ਨਾਲ ਤੁਸੀਂ ਇਹਨੂੰ ਰੂਟ ਮੈਪ ਇਹਦਾ ਕੀ ਤਿਆਰ ਕੀਤਾ ਹੈਗਾ ਜੀ ਮੈਂ ਸਭ ਤੋਂ ਪਹਿਲਾਂ ਤਾਂ ਆਪ ਜੀ ਨਾਲ ਅਤੇ ਸੰਗਤ ਨਾਲ ਰੂਟ ਮੈਪ ਸਾਂਝਾ ਕਰਨ ਵਾਂ ਕਿ ਕਿੱਥੋਂ ਮਾਰਚ ਸ਼ੁਰੂ ਹੋਣਾ 11 ਜਨਵਰੀ ਦਿਨ ਮੰਗਲਵਾਰ 2022 ਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਜੋਤੀ ਸਰੂਪ ਗੁਰਦੁਆਰਾ ਸਾਹਿਬ ਤੋਂ ਅਰਦਾਸ ਕਰਕੇ ਇਸ ਮਾਰਚ ਦੀ ਆਰੰਭਤਾ ਹੋਣੀ ਹੈ ਬੰਦੀ ਸਿੰਘਾਂ ਦੀ ਰਿਹਾਈ ਲਈ ਇਹ ਮਾਰਚ ਫਤਿਹਗੜ੍ਹ ਸਾਹਿਬ ਤੋਂ ਚੁੰਨੀ ਹੁੰਦਾ ਹੋਇਆ ਉਸ ਤੋਂ ਬਾਅਦ ਲਾਂਡਰਾਂ ਉਸ ਤੋਂ ਬਾਅਦ ਸੁਹਾਣਾ ਸਾਹਿਬ ਜਿਹੜਾ ਗੁਰਦੁਆਰਾ ਉਹਦੇ ਸਾਹਮਣੇ ਜਦੋਂ ਚੰਡੀਗੜ੍ਹ ਨੂੰ ਰੋਡ ਨਿਕਲਦਾ ਉਸ ਰੋਡ 'ਤੇ ਆਊਗਾ ਅਤੇ ਚੰਡੀਗੜ੍ਹ ਰੋਡ 'ਤੇ 7 ਫੇਸ ਦੀਆਂ ਲਾਈਟਾਂ ਆਉਣਗੀਆਂ ਫਿਰ ਉਸ ਤੋਂ ਬਾਅਦ YPS ਚੌਂਕ ਉਸ ਤੋਂ ਬਾਅਦ ਮਟੋਰ ਬੈਰੀਅਰ ਹੈ ਉੱਥੋਂ ਫਿਰ ਅਸੀਂ ਗਵਰਨਰ ਹਾਊਸ ਨੂੰ ਜਾਵਾਂਗੇ ਉੱਥੋਂ ਤੱਕ ਦਾ ਇਹ ਰੂਟ ਮੈਪ ਸਾਡੇ ਮਤਲਬ ਤੁਹਾਡੇ ਨਾਲ ਮੈਂ ਸਾਂਝਾ ਕੀਤਾ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿਉਂਕਿ ਇਸ ਤੋਂ ਬਾਅਦ ਅੱਗੇ ਚੰਡੀਗੜ੍ਹ ਪ੍ਰਸ਼ਾਸਨ ਨੇ ਅੱਗੇ ਜਾਣ ਦੇਣਾ ਨਹੀਂ ਜਾਣ ਦੇਣਾ ਉਹਨਾਂ ਦੀ ਮਰਜ਼ੀ ਹੋਵੇਗੀ ਉੱਥੇ ਤੁਹਾਡੀ ਕਿਹਦੇ ਨਾਲ ਗੱਲਬਾਤ ਹੁੰਦੀ ਹੈ ਉਸ ਮੌਕੇ 'ਤੇ ਪਤਾ ਲੱਗੇਗਾ ਪਰ ਕਿੰਨੀ ਕੁ ਆਸ ਹੈ ਕਿ ਕਿੰਨੇ ਕੁ ਲੋਕ ਤੁਹਾਨੂੰ ਲੱਗਦਾ ਕਿ ਇਸ ਮਾਰਚ ਦਾ ਹਿੱਸਾ ਬਣਨ ਜਾ ਰਹੇ ਨੇ ਦੇਖੋ ਜੀ ਜਿਹੜੀ ਸਾਡੇ ਕੋਲ ਹੁਣ ਰਿਪੋਰਟ ਹੈ ਉਹ 20,000 ਤੋਂ 25,000 ਦੇ ਨੇੜੇ ਜਿਹੜੇ ਸਿੱਖ ਨੌਜਵਾਨ ਨੇ ਉਹ ਆਉਣ ਨੂੰ ਤਿਆਰ ਬੈਠੇ ਸਾਨੂੰ ਰੋਜ਼ ਬਾਪੂ ਜੀ ਨੂੰ ਸਾਨੂੰ ਮਤਲਬ ਰੋਜ਼ ਇੰਨੇ ਫੋਨ ਆ ਰਹੇ ਨੇ ਕਿ ਸਾਡੀ ਜਿਹੜੀ ਸੁਣਨ ਦੀ ਫੋਨ ਸਮਰੱਥਾ ਹੈ ਉਹ ਤੋਂ ਬਾਹਰ ਹੋਇਆ ਹੋਇਆ ਸਾਰਾ ਕੰਮ ਇੰਨਾ ਜ਼ਿਆਦਾ ਸੰਗਤਾਂ ਦੇ ਵਿੱਚ ਰੋਸ ਹੈ ਹਰ ਸਿੱਖ ਨੌਜਵਾਨ ਚਾਹੁੰਦਾ ਕਿ ਜਦੋਂ ਸਾਧਵੀ ਪ੍ਰਗਿਆ ਵਰਗੀ ਮਤਲਬ ਬਾਹਰ ਤੁਰੀ ਫਿਰਦੇ ਨੇ ਇਹ ਲੋਕ ਤੇ ਸਾਡੇ ਸਿੱਖ ਨੌਜਵਾਨਾਂ ਨੂੰ ਕਿਉਂ ਬੰਦੀ ਬਣਾਇਆ ਜਾ ਰਿਹਾ ਸਾਡੇ ਨਾਲ ਧੱਕਾ ਕਿਉਂ ਤੁਸੀਂ ਦੇਖੋ ਕਿ ਕੈਪਟਨ ਅਮਰਿੰਦਰ ਸਰਕਾਰ ਨੇ ਪਿਛਲੇ ਜਦੋਂ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ ਉਹਨਾਂ ਨੇ 4 ਜਿਹੜੇ ਪੁਲਿਸ ਅਫਸਰ ਨੇ
जिन्हां ने झूठा पुलिस मुकाबला करके एक सिख नौजवान मारिया सीगा बड़ी बेरहमी नाल, ते ओ अफसरां नू मतलब सिख जथेबंदियां ने नहीं सीबीआई ने सजा करवाई सी, सीबीआई कोर्ट वालों उन्हां नू लाइफ सेंटेंस सीगी, लाइफ उम्र कैद सी सजा सीगी। ते अमरिंदर सिंह की सरकार ने चार सालां दे अंदर तीन सालां दे अंदर कुछ ने तीन साल कट्टी है कुछ ने चार साल कट्टी है उन्होंने रिहा करा दिया। मतलब किड्डी शर्म की गल है कि वर्दीधारी पुलिस अफसर ने वो कट्ठिया होकर साढ़े पंजाब के सिख नौजवान का कतल करते हैं, तो अमरिंदर सिंह सरकार उन्होंने चार सालों से रिहा करा दी है। तो रिहा उदो किया जाता जो 550 साल प्रकाश पुरब मना रही थी संगत। मतलब इन्ना वड्डा साढ़े नाल धक्का कर रहे हो तुसी, इन्ना साढ़े नाल धरो कमाया जा रहा सरकारां वल्लों। सो मैं समझदा कि सरकारां दे जिहड़े इह रवैये ने कि जदों साढ़े गुरपुरब हुंदे ने उदों इहो जे फैसले देने, कैप्टन सरकार दा जिहड़ा चेहरा बेनकाब होया सीगा उस समें। बिल्कुल बाबा जी, जे हालात हालातां दी गल करिए क्योंकि हालात बड़े नाजुक ने पंजाब दे विच इस वेले, क्योंकि चोणां दा वी समां हैगा, बेअदबी दी घटना वी सामने आई, बंब ब्लास्ट वी होया, बेअदबी इक होर होई, तां बहुत सारियां चिंतावां ने। तुसीं मैनूं लगदा कि तुहाडी वी गलबात हुंदी रहिंदी होणी है जगतार सिंह हवारा होरां दे नाल, ਉਹਨਾਂ ਦੇ ਨਾਲ ਜਦੋਂ ਗੱਲਬਾਤ ਹੁੰਦੀ ਹੈ ਕਿ ਇਹ ਸਾਰੇ ਮਸਲੇ ਵਿਚਾਰੇ ਜਾਂਦੇ ਨੇ, ਗੱਲਬਾਤ ਕਰਦੇ ਹੋ ਤੁਸੀਂ? ਦੇਖੋ ਸਾਰੇ ਮਸਲਿਆਂ ਬਾਰੇ ਉਹਨਾਂ ਨੂੰ ਜਾਣਕਾਰੀ ਹੈ, ਜਿਹੜੀ ਉੱਥੇ ਅਖਬਾਰ ਹੈ ਉਹ ਪਹੁੰਚਦੀ ਹੈ ਉਹਦੇ ਰਾਹੀਂ, ਮੀਡੀਆ ਰਾਹੀਂ ਜਾਂ ਅੰਦਰ ਜੋ ਟੀ ਵੀ ਹੈ ਉਹਨਾਂ ਰਾਹੀਂ ਉਹਨਾਂ ਨੂੰ ਜਾਣਕਾਰੀ ਸਾਰੀ ਮਿਲਦੀ ਰਹਿੰਦੀ ਹੈ। ਉਹ ਇਸ ਬਾਰੇ ਬਹੁਤ ਫਿਕਰਮੰਦ ਹੈ ਕਿਉਂਕਿ ਸਿੱਖਾਂ ਨਾਲ ਹੀ ਸਰਾਸਰ ਧੱਕੇ ਹੋ ਰਹੇ ਹੈ। ਕੋਈ ਵੀ ਸਰਕਾਰ ਹੁੰਦੀ ਹੈ, ਫਰਜ਼ ਕਰੋ ਇੱਕ ਕਾਂਗਰਸ ਸਰਕਾਰ ਨਹੀਂ ਪੰਥਕ ਸਰਕਾਰ, ਅਕਾਲੀ ਸਰਕਾਰ ਨੇ ਵੀ ਸਿੱਖਾਂ ਨਾਲ ਧੱਕੇ ਕਰੇ, ਜਿਹੜੇ ਬਣਦੇ ਸਾਡੇ ਹੱਕ ਸੀ ਉਹ ਨਹੀਂ ਦਿੱਤੇ। ਕੇਜਰੀਵਾਲ ਸਰਕਾਰ ਹੈ ਜਿਹੜੀ ਦਿੱਲੀ 'ਚ ਹੈ, ਮੈਂ ਉਹਦੇ ਅਧਿਕਾਰ ਖੇਤਰ ਦੀ ਗੱਲ ਕਰਦਾ ਵੀ ਭਾਈ ਦਵਿੰਦਰਪਾਲ ਸਿੰਘ ਭੁੱਲਰ ਦੀ ਸਜ਼ਾ ਜਿਹੜੀ ਉਹ ਸੁਪਰੀਮ ਕੋਰਟ ਨੇ ਵੀ ਹਾਈ ਕੋਰਟ ਨੇ ਵੀ ਉਹ ਮਾਫ਼ ਕਰਤੀ, ਪਰ ਉਹ ਜਿਹੜਾ ਅੱਜ ਉਹਦਾ ਕੇਸ ਰੁਕਿਆ ਪਿਆ ਉਹ ਸਿਰਫ ਜਿਹੜੀ ਦਿੱਲੀ ਦੀ ਕੇਜਰੀਵਾਲੀ ਸਰਕਾਰ ਹੈ ਉਹਦੇ ਅਧਿਕਾਰ ਖੇਤਰ ਦਾ ਕੰਮ ਹੈ ਉਹ। ਪਰ ਅੱਜ 3 ਸਾਲ ਹੋ ਗਏ ਕੇਜਰੀਵਾਲ ਉਸ ਨੂੰ ਬਿਲਕੁਲ ਨਹੀਂ ਕਰ ਰਿਹਾ, ਇੱਥੇ ਤੱਕ ਵੀ ਜਿਹੜੇ ਉਹਦੇ ਸਿੱਖ MLA ਸੀ ਅਸੀਂ ਉਹਨਾਂ ਤੱਕ ਅਪਰੋਚ ਕੀਤੀ, ਮੈਂ ਆਪ ਕੇਜਰੀਵਾਲ ਨੂੰ 2 ਵਾਰੀ ਮਿਲਿਆ, ਪਰ ਪਤਾ ਨਹੀਂ ਕੀ ਉਹਦੀ ਨੀਤੀ ਹੈ। ਮੈਂ ਤਾਂ ਕਹਿਣਾ ਵੀ ਜਿਸ ਤਰ੍ਹਾਂ ਕਾਂਗਰਸ ਨੂੰ ਇੱਕ ਸਿੱਖਾਂ ਦੀ ਦੁਸ਼ਮਣ ਪਾਰਟੀ ਮੰਨਿਆ ਜਾ ਰਿਹਾ, ਜਿਹੜਾ ਕੇਜਰੀਵਾਲ ਦੀ ਸੋਚ ਹੈ ਉਹ ਵੀ ਇਹੀ ਸੋਚ ਹੈ ਜਿਹੜੀ ਕਾਂਗਰਸ ਦੀ ਸੀ, ਸਿੱਖਾਂ ਪ੍ਰਤੀ ਕੋਈ ਉਹਦੀ ਚੰਗੀ ਸੋਚ ਨਹੀਂ। ਇਸ ਕਰਕੇ ਜਿਸ ਤਰ੍ਹਾਂ ਹੁਣ ਭਾਈ ਮੈਂ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਕੇਸ ਦੀ ਕਰਾਂ, ਉਹਨਾਂ ਦੇ ਜਿਹੜੇ ਦਿੱਲੀ ਦੇ ਕੇਸ ਸੀ ਉਹ ਖਤਮ ਹੋ ਚੁੱਕੇ 2015 'ਚ, ਉਹਨਾਂ ਦੇ 4 ਕੇਸ ਅੱਜ ਪੰਜਾਬ 'ਚ ਪੈਂਡਿੰਗ ਪਏ ਹੈ, 2 ਪੰਜਾਬ ਦੇ ਹੈ, 2 ਚੰਡੀਗੜ੍ਹ ਦੇ ਹੈ। ਇਹ ਕਾਨੂੰਨ ਅਨੁਸਾਰ ਬਣਦਾ ਵੀ ਜਿਸ ਸਟੇਟ ਦਾ ਕੇਸ ਹੈ ਮੁਰਜਮ ਉਸ ਸਟੇਟ 'ਚ ਹਾਜ਼ਰ ਚਾਹੀਦਾ, ਪਰ ਅੱਜ ਉਹਨਾਂ ਨੂੰ ਪੰਜਾਬ ਟਰਾਂਸਫਰ ਨਹੀਂ ਕੀਤਾ ਜਾ ਰਿਹਾ। ਇਹ ਵੀ ਉਹਦੇ ਕੇਜਰੀਵਾਲ ਸਰਕਾਰ ਦੇ ਅਧਿਕਾਰ ਖੇਤਰ ਦੀ ਗੱਲ ਹੈ, ਉੱਥੇ ਤੋਂ ਉਹਨਾਂ ਨੂੰ ਰਿਲੀਵ ਨਹੀਂ ਕਰ ਰਹੀ, ਪੰਜਾਬ ਨਹੀਂ ਭੇਜ ਰਹੀ, ਕਿਉਂਕਿ ਜਦੋਂ ਕੇਸ 'ਤੇ ਕੋਈ ਉਹਨਾਂ ਨੂੰ ਬਰੰਟ ਜਾਂਦੇ ਹੈ ਬਰੰਟ ਉਹ ਕੋਰਟ 'ਚ ਪੇਸ਼ ਨਹੀਂ ਕਰ ਰਹੀ। ਇਸ ਕਰਕੇ ਇਹ ਜਿਹੜੀਆਂ ਸਰਕਾਰਾਂ ਉਹ ਸਾਰੀਆਂ ਹੀ ਖਿਲਾਫ਼ ਹੈ, ਕੋਈ ਵੀ ਇਨਸਾਫ਼ ਨਹੀਂ ਦੇ ਰਹੀ। ਬੰਦੀ ਸਿੰਘਾਂ ਦੀ ਰਿਹਾਈਆਂ ਜਿਹੜੀ ਜਿਹਨਾਂ ਦੀ ਸਜ਼ਾਵਾਂ ਵੀ ਪੂਰੀਆਂ ਹੋ ਚੁੱਕੀਆਂ ਉਹਨਾਂ ਨੂੰ ਵੀ ਰਿਹਾ ਨਹੀਂ। ਤੁਹਾਨੂੰ ਹੁਣ ਤੱਕ ਕੌਣ ਕੌਣ ਭਰੋਸਾ ਦੇ ਚੁੱਕਾ? ਮੈਨੂੰ ਲੱਗਦਾ ਤੁਸੀਂ ਸਾਰੇ ਮੁੱਖ ਮੰਤਰੀ ਜਿਹੜੇ ਪਿਛਲੇ ਰਹੇ ਨੇ ਉਹਨਾਂ ਦੇ ਨਾਲ ਗੱਲਬਾਤ ਕਰ ਚੁੱਕੇ ਹੋ, ਮੁਲਾਕਾਤਾਂ ਕਰ ਚੁੱਕੇ ਹੋ, ਕਿੱਥੋਂ ਕਿੱਥੋਂ ਭਰੋਸਾ ਮਿਲਿਆ ਹੈਗਾ ਹੁਣ ਤੱਕ ਤੁਹਾਨੂੰ? ਦੇਖੋ ਗੱਲ ਤਾਂ ਉਹ ਕਰਦੇ ਰਹੇ ਵੀ ਹਾਂ ਅਸੀਂ ਬੰਦੀ, ਜਿਸ ਤਰ੍ਹਾਂ ਹੁਣ ਥੋੜ੍ਹੇ ਦਿਨ ਹੋਏ ਚੰਨੀ ਨੇ ਵੀ ਇਹ ਫਤਿਹਗੜ੍ਹ ਸਾਹਿਬ ਦੇ ਜੋੜ ਮੇਲੇ 'ਤੇ ਇਹ ਗੱਲ ਕਹੀ ਸੀ ਵੀ ਮੈਂ ਬੰਦੀ ਸਿੰਘਾਂ ਦੀ ਰਿਹਾਈ ਹੈ ਜਿਹੜੀ ਬਣਦੀ ਹੈ ਉਹ ਕਰਨੀ ਹੈ, ਹੁਣ ਕਰੇ ਤਾਂ ਸਹੀ, ਸਾਹਮਣੇ ਰਿਜ਼ਲਟ ਤਾਂ ਆਵੇ। ਵੀ ਅਸੀਂ ਤਾਂ ਉਸ ਸਰਕਾਰ ਦਾ ਧੰਨਵਾਦ ਕਰਦੇ ਹਾਂ ਵੀ ਜਿਹੜੀ ਬੰਦੀ ਸਿੰਘਾਂ ਨੂੰ ਰਿਹਾ ਕਰਕੇ ਆਪਣੇ ਘਰਾਂ 'ਚ ਭੇਜੇ। ਇਸ ਕਰਕੇ ਸਮੇਂ ਸਮੇਂ 'ਤੇ ਕਹਿੰਦੇ ਸਾਰੇ ਰਹੇ, ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਰਹੇ, ਪ੍ਰਕਾਸ਼ ਸਿੰਘ ਬਾਦਲ ਵੀ ਕਹਿੰਦੇ ਰਹੇ, ਹੁਣ ਥੋੜ੍ਹੇ ਦਿਨ ਸੁਖਬੀਰ ਬਾਦਲ ਦਾ ਵੀ ਬਿਆਨ ਸੀ ਵੀ ਜੋ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜਾਂ ਬੰਦੀ ਸਿੰਘਾਂ ਦੇ ਕੇਸਾਂ ਦੀ ਪੈਰਵੀ ਅਸੀਂ ਕੀਤੀ ਹੈ, ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਹੈ,
पर एक ड्रामा ही है। मैं तो पता ही नहीं लग्या भी अज तक मैं तकरीबन 25 साल तो इन्हों केसा नाल जुड़िया वा भी श्रोमणी अकाली दल वालों कोई वकील करके उन्होंने केसा की पैरवही की गई हो। जसविंदर जी 2015 तो बेअदबी की घटना हुई, हाले तक इंसाफ नहीं मिलया, मोर्चा भी लगा सी बरगाड़ी दे विच, वह भी कितना कितने आप कहने भी खिंड पुंड गया, भरोसा दे के उठा लिया गया। अज भी असं इंसाफ उड़ीक रहे हैं, कांग्रेस की सरकार बनी तो असं भी कहते असं इंसाफ देना है। तो लगता नहीं कि हरेक व्यक्ति इस वे बेअदबी के मसलों पर भी सियासत कर रहा है। देखो जी, साडे लई बहुत मतभागी गल है कि जिहड़े अपने आप नूं सिख कहाउण वाले लीडर ने वह गुरु ग्रंथ साहब जी की बेअदबियां दे नां दे उत्ते सियासत कर रहे हैं, भावें वह अकाली दल दे ने, भावें कांग्रेस दे ने, भावें आम आदमी पार्टी दे ने, भावें कोई होर ने, यह माड़ी गल है। पर मैं समझदा भी जिन्हें भी ये अखोती लीडरशिप है जदों तक इहनूं पासे करके नवीं नरोई नौजवान सिख नौजवान की नवी लीडरशिप अगे नहीं आउंदी ते साडे जिहड़े इंसाफ की गल है या कोई होर गल्लां उदों तक संभव नहीं होणियां। या तो सानूं एक ढांचा इहो जिहा नौजवानां दा बिल्डअप करना पैणा, असीं अकाली यूथ वल्लों बड़ा जोर ला रहे हैं इस गल ते कि जिहड़ा सरकार की ओपोजिशन च आके खड़ा होवे, जिहड़ा सरकार दे अगे इहो जिही मंगा रखे कि वह साडे जिहड़े बंदी बनाए जाने वाले सिंह ने उहनां नूं भी बंदी बनाउण तों रोकिया जावे। नहीं तां असीं आए दिन ही नौजवानां की खबरां पढ़दे हां कि फलानी तां दो सिख नौजवान फड़ ले जी, हुण पिछे जी भाई जगमीत सिंह नूं अरैसट किया गया, उन्हां दी माता जी ते भी केस पा दिता गया, मतलब हद हो गई है। जिहड़ी हिंदू लीडर ने उह रोज स्टेटमेंट दे रहे ने कि असीं 25 तक हिंदू राष्ट्र बना देना, ठीक है, असीं हथियार देने ने हिंदुआं नूं, इक घट गिणती कौम का कतल करना वा, असीं जिहड़े दूजे लोकां दे बच्चे ने उह भी जम्मण तों रोक देने ने। सो इह जी जिहड़ी मनुखता दे खिलाफ गल्लां ने उह हो रहीयां ने, उन्हां दे खिलाफ एक भी धारा नहीं लाई जांदी कि जिहड़ी धारावां ने कानून ने उह सिखां दे लाउण नूं बणे ने। अखीर ते बाबा जी तुहानूं इक आखरी सवाल कि जिस तरीके दे क्योंकि किसान अंदोलन की बड़ी वड्डी भूमिका रही है, उत्थे सिर्फ ते सिर्फ किसानां दे मसलियां दी गल होई है पर हुण उह सियासत दा रुख कर चुके ने, कुछ जथेबंदियां कहिंदियां वी असीं सियासत दे विच आवांगे, आसबंद है क्यों कि उह जे किसान ਕੱਲ੍ਹ ਪੰਜਾਬ ਦੀ ਵਾਗਡੋਰ ਸੰਭਾਲਦੇ ਨੇ ਤਾਂ ਬੰਦੀ ਸਿੰਘਾਂ ਦੀ ਰਿਹਾਈ ਦੇ ਵਿੱਚ ਕੋਈ ਵੱਡਾ ਮਾਰਕਾ ਜਾਂ ਵੱਡਾ ਕਦਮ ਜਿਹੜਾ ਚੁੱਕਿਆ ਜਾ ਸਕਦਾ, ਆਸਮੰਦ ਹੋ ਤੁਸੀਂ ਉਸ ਚੀਜ਼ ਤੋਂ? ਦੇਖੋ, ਪਹਿਲਾਂ ਤਾਂ ਉਹ ਕਿਸਾਨ ਜਥੇਬੰਦੀਆਂ ਜਿਨ੍ਹਾਂ ਨੇ ਉਹ ਸੰਘਰਸ਼ ਲੜਿਆ, ਮੇਨ ਮੈਂ ਗੱਲ ਕਰਾਂ ਸੰਯੁਕਤ ਮੋਰਚਾ, ਕਿਸਾਨ ਸੰਯੁਕਤ ਮੋਰਚਾ 32 ਜਥੇਬੰਦੀਆਂ ਦਾ ਜਿਹੜਾ ਗੱਠਜੋੜ ਸੀ ਉਹ ਆਪ 'ਚ ਇੱਕ ਨਹੀਂ ਰਹੇ। ਜੇ ਉਸ ਟਾਈਮ ਵੀ ਉਸ 'ਚ कई जथेबंदियां इस तरह की सोच की धारनी सी बी सिख सोच न मरफी करने ही लगी है, मियाँ कामरेडी सोच मैं गल करा, हूँ वह सारे कट्ठे नहीं रहे, अपनी अपनी डफली बजा रहे हैं। इस करके कोई चंगी गल सी मैं कहना एक उन्होंने मुद्दों पर कट्ठे होंगे इस तरह की गल्लां ना करते, सिखा दे जिहड़ा उन्हां प्रति कोई मना च रोस आया, जिस तरह निशान साहब के खिलाफ बोलना, सिखां दे मसलियां दे खिलाफ बोलना, लंगरां दे खिलाफ गल करनी, इस तरह की गल्लां करके उन्होंने अपने वकार नूं ढा लाई है। पर जे चंगे हुंदे भी एकजुट हुंदे इस गल नूं उह जरूर स्वीकार करदे भी जिहड़ा उत्थे वर्तारा वरत्या उह गुरु साहब की कृपा नाले वरत्या, जिहड़े जो जो भी उत्थे होया भावें संगतां ने साथ दित्ता, देखो किन्ने उस चढ़ाई भी कर गए पर फिर भी उन्होंने भाणा मन के उहदा साथ दित्ता, इस करके उस चीज़ नूं कायम रखदे तां अज कोई वड्डी गल नहीं सी, उह अपनी सरकार बना लैंदे, पर उह इस मुद्दे ते अज भी इक नहीं, इस करके उहनां तों भी कोई आस नहीं रखी जांदी। जसविंदर जी, अखीर से जिस तरीके का हुण तुसीं मार्च कढ़न जा रहे हो, राजपाल नूं मंग पत्र देना हैगा, तुसीं लगता कि उस तो बाद कुछ अगे गल पहुँचेगी जां सिर्फ सीधे तौर पर इहनूं आपां एक संबोलिक मार्च ही मनीए, क्योंकि बहुत सारियां चीज़ां राजपाल तक जाके जां गवर्नर तक जाके जिन्हों आपां कहिंदे आ रुक जांदियां ने? नहीं जी, देखो असीं इहनूं कल्ला राजपाल तक नहीं सीमित रखांगे, उस तो बाद साडी चर्चा हो रही है, असीं अरविंद केजरीवाल ने जिहड़े मुख्यमंत्री दिल्ली दे या भगवंत मान जी उन्हां तों असीं कई बार समां लैण दी कोशिश कीती है, क्योंकि उन्हां दे कारण भुल्लर साहब दी रिहाई रुकी हुई है, सिर्फ केजरीवाल जी साइन नहीं कर रहे ते जथेदार साहब दी जिहड़ी पंजाब ट्रांसफर हो सकदी है, उस तों बाद उन्हां दी पैरोल भी संभव हो सकदी है जे पंजाब आ जाण। इस करके साडे लई जिथे केंद्र सरकार हुण
ਟਾਰਗੇਟ ਤੇ ਆ ਉੱਥੇ ਹੁਣ ਆਮ ਆਦਮੀ ਪਾਰਟੀ ਦਾ ਵੀ ਅਸੀਂ ਸਮਾਂ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ ਮਿਲਣ ਦਾ ਜੇ ਤਾਂ ਸਾਨੂੰ ਇਹ ਕੋਈ ਗੱਲਬਾਤ ਦੱਸਦੇ ਨੇ ਨਹੀਂ ਤਾਂ ਇਸ ਤੋਂ ਬਾਅਦ ਅਸੀਂ ਪੰਜਾਬ ਦੇ ਵਿੱਚ ਕੇਜਰੀਵਾਲ ਦਾ ਵਿਰੋਧ ਕਰਾਂਗੇ ਭਗਵੰਤ ਮਾਨ ਦਾ ਵੀ ਵਿਰੋਧ ਕੀਤਾ ਜਾਵੇਗਾ ਅਸੀਂ ਸਾਨੂੰ ਜੋ ਲੱਗੂਗਾ ਵੀ ਜੋ ਸੰਭਵ ਹੈ ਜਿਹੜੀ ਚੀਜ਼ਾਂ ਕਰਨੀਆਂ ਚਾਹੀਦੀਆਂ ਨੇ ਪੰਜਾਬ ਦੇ ਅੰਦਰ ਬੰਦੀ ਸਿੰਘਾਂ ਦੀ ਰਿਹਾਈ ਲਈ ਸਾਨੂੰ ਜੋ ਕਰਨਾ ਪਊਗਾ ਵੱਧ ਤੋਂ ਵੱਧ ਅਸੀਂ ਉਹ ਕਰਾਂਗੇ ਤਾਂ ਕਿ ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਹੈ ਉਹ ਲਗਾਤਾਰ ਹੋ ਸਕੇ ਬਾਕੀ ਇੱਕ ਗੱਲ ਹੈ ਕਿ ਜਿਹੜੇ ਮੁੱਦੇ ਨੇ ਉਹ ਸਾਨੂੰ ਚੁੱਕਣੇ ਪੈਣਗੇ ਹੁਣ ਜਿੱਦਾਂ ਕਰਤਾਰਪੁਰ ਸਾਹਿਬ ਦੇ ਲਾਂਘੇ ਦੀ ਗੱਲ ਸੀਗੀ ਉਹ ਕਿਸੇ ਸਮੇਂ ਲੋਕ ਜਦੋਂ ਅਰਦਾਸ ਕਰਨ ਜਾਂਦੇ ਸੀ ਨਾ ਉੱਥੇ ਸਿੰਘ ਸਿੱਖ ਤੇ ਉਹ ਹੱਸਦੇ ਹੁੰਦੇ ਸੀ ਵੀ ਯਾਰ ਕੀ ਉੱਥੇ ਜਾ ਕੇ ਅਰਦਾਸ ਕਰਦੇ ਨੇ ਇਹ ਉਹਦੇ ਨਾਲ ਕੀ ਹੋ ਜਾਊਗਾ ਵੀ ਸਰਕਾਰ ਨਾਲ ਗੱਲ ਕਰੂ ਕੋਈ ਉਹ ਗੱਲ ਮਤਲਬ ਸਮਝਣ ਦੀ ਹੁੰਦੀ ਹੈ ਕਿ ਮੁੱਦੇ ਨੂੰ ਤੁਸੀਂ ਜਿਉਂਦਾ ਕਿਵੇਂ ਰੱਖਣਾ ਸਮਾਂ ਉਸ ਪਰਮਾਤਮਾ ਨੇ ਦੇਣਾ ਜਦੋਂ ਉਹਦੀ ਫਤਿਹ ਹੋਣੀ ਹੈ ਸੋ ਅਸੀਂ ਜਿਉਂਦਾ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ ਫਤਿਹ ਪਰਮਾਤਮਾ ਨੇ ਕਦੋਂ ਬਖਸ਼ਣੀ ਹੈ ਇਹ ਉਸ ਅਕਾਲ ਪੁਰਖ ਨੂੰ ਪਤਾ ਬਹੁਤ ਬਹੁਤ ਸ਼ੁਕਰੀਆ ਤੁਸੀਂ ਸਮਾਂ ਕੱਢ ਕੇ ਆਏ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਤਾਂ 11 ਜਨਵਰੀ ਨੂੰ ਆਪਣੇ ਨੌਜਵਾਨਾਂ ਦੇ ਲਈ ਸਿਰਫ ਇੱਕ ਦਿਨ ਦਿਓ ਤੁਸੀਂ ਜੇ ਤੁਸੀਂ ਵਿਦੇਸ਼ਾਂ ਚ ਵੱਸਦੇ ਹੋ ਤੇ ਪੰਜਾਬ ਵਾਲੇ ਜਿਹੜੇ ਵੀ ਤੁਹਾਡੇ ਸੰਬੰਧਿਤ ਪਰਿਵਾਰ ਨੇ ਲੋਕ ਨੇ ਕੋਈ ਰਿਸ਼ਤੇਦਾਰ ਨੇ ਉਹਨਾਂ ਨੂੰ ਆਖੋ ਕਿ ਉਹ ਇਸ ਮਾਰਚ ਚ ਸ਼ਾਮਿਲ ਹੋਣ ਜਿਹੜੇ ਪੰਜਾਬ ਵਾਲੇ ਸਾਰੇ ਵੀਰ ਭੈਣ ਭਰਾ ਸਾਰੇ ਨੇ ਆਪਣੇ ਜਿਹੜੇ ਜੇਲ੍ਹਾਂ ਚ ਸਾਡੇ ਲਈ ਸਾਰਾ ਘਰ ਬਾਰ ਛੱਡ ਕੇ ਜੇਲ੍ਹਾਂ ਚ ਬੈਠੇ ਨੇ ਉਹਨਾਂ ਦੇ ਪਰਿਵਾਰਾਂ ਦੇ ਹਾਲ ਦੇਖੋ ਤੁਸੀਂ ਕਿੰਨੇ ਚਿੰਤਾਜਨਕ ਨੇ ਸੋ ਸਮੁੱਚੀ ਕੌਮ ਨੂੰ ਮੈਂ ਅਕਾਲ ਯੂਥ ਵੱਲੋਂ ਬੇਨਤੀ ਕਰਦਾ ਕਿ ਇੱਕ ਦਿਨ ਕੌਮ ਲਈ ਜ਼ਰੂਰ ਤੁਸੀਂ ਦਿਓ 11 ਜਨਵਰੀ ਜੋਤੀ ਸਰੂਪ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਜਿਹੜਾ ਮਾਰਚ ਗਵਰਨਰ ਹਾਊਸ ਤੱਕ ਜਾਣਾ ਉਸ ਦੇ ਵਿੱਚ ਹਰ ਇੱਕ ਸਿੱਖ ਪੰਜਾਬੀ ਜ਼ਰੂਰ ਸ਼ਮੂਲੀਅਤ ਕਰੇ ਕੋਈ ਵੀ ਬੰਦਾ ਆਪਣੇ ਘਰੇ ਮਤਲਬ ਨਾ ਹੋਵੇ ਇਹੋ ਜਿਹਾ ਘਰ ਜਿੱਥੋਂ ਇਸ ਮਾਰਚ ਦੇ ਵਿੱਚ ਸ਼ਮੂਲੀਅਤ ਕਰਨ ਲਈ ਕੋਈ ਪਰਿਵਾਰ ਨਾ ਆਵੇ ਜੀ ਨਾ ਆਵੇ ਸੋ ਹਰ ਇੱਕ ਜੀ ਨੂੰ ਇਸ ਮਾਰਚ ਦੇ ਵਿੱਚ ਜ਼ਰੂਰ ਆਉਣਾ ਚਾਹੀਦਾ ਧੰਨਵਾਦ ਜੀ ਬਹੁਤ ਬਹੁਤ ਸ਼ੁਕਰੀਆ ਗੱਲਾਂ ਤਾਂ ਹੋਰ ਵੀ ਬਹੁਤ ਸਾਰੀਆਂ ਹੋ ਸਕਦੀਆਂ ਸੀ ਕਿਉਂਕਿ ਜਗਤਾਰ ਸਿੰਘ ਹਵਾਰਾ ਦੇ ਫਾਦਰ ਸਾਹਿਬ ਪਹਿਲੀ ਵਾਰ ਮਿਲੇ ਨੇ ਸਾਨੂੰ ਅਤੇ ਜਸਵਿੰਦਰ ਸਿੰਘ ਵੀ ਉੱਚੇ ਤੌਰ 'ਤੇ ਕੋਸ਼ਿਸ਼ ਕਰਦੇ ਰਹਿੰਦੇ ਨੇ ਤਾਂ ਗੱਲਾਂ ਬਹੁਤ ਸਾਰੀਆਂ ਹੋ ਸਕਦੀਆਂ ਸੀ ਪਰ ਬੜੇ ਸੰਖੇਪ ਦੇ ਵਿੱਚ ਅਸੀਂ ਅੱਜ ਥੋੜ੍ਹੀ ਜਿਹੀ ਗੱਲਬਾਤ ਕਰਕੇ ਸਮਝਣ ਦੀ ਕੋਸ਼ਿਸ਼ ਕੀਤੀ ਕਿ ਹਾਲਾਤ ਕੀ ਨੇ ਜ਼ਿੰਮੇਵਾਰੀਆਂ ਕਿਹਨਾਂ ਦੀਆਂ ਬਣਦੀਆਂ ਨੇ ਸਾਡੇ ਨਾਲ ਕੀ ਖਾਸ ਤੌਰ 'ਤੇ ਵਿਤਕਰਾ ਹੋ ਰਿਹਾ ਹੈਗਾ ਭੇਦਭਾਵ ਕਿਉਂ ਹੋ ਰਹੇ ਹੈਗੇ ਮਨੁੱਖੀ ਅਧਿਕਾਰਾਂ ਦਾ ਘਾਣ ਕਿਉਂ ਹੋ ਰਿਹਾ ਹੈਗਾ ਤਾਂ ਤਮਾਮ ਮਸਲੇ 'ਤੇ ਚਰਚਾ ਕਰਨ ਦੀ ਕੋਸ਼ਿਸ਼ ਕੀਤੀ ਹੈ ਸਾਫ਼ ਤੌਰ 'ਤੇ ਇੱਕ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਨੇ ਇੱਕ ਮਾਰਚ ਕੱਢ ਕੇ ਲੋਕਾਂ ਨੂੰ ਲਾਮਬੰਦ ਕਰਨ ਦੀ ਕਿ ਜਿਹੜੇ ਬੰਦੀ ਸਿੰਘ ਨੇ ਉਹਨਾਂ ਦੀ ਰਿਹਾਈ ਜਿਹੜੀ ਹੈ ਉਹਨੂੰ ਸੰਭਵ ਕੀਤਾ ਜਾਵੇ ਤਾਂ ਜੋ ਉਹ ਵੀ ਆਪਣੇ ਪਰਿਵਾਰਾਂ ਦੇ ਵਿੱਚ ਆ ਸਕਣ ਮਨੁੱਖੀ ਅਧਿਕਾਰ ਉਹਨਾਂ ਦਾ ਹਨਨ ਹੋ ਰਿਹਾ ਹੈਗਾ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਹੈ ਫਿਲਹਾਲ ਦੇਖਣਾ ਹੋਵੇਗਾ ਕਿ ਇਸ ਮਾਰਚ ਦਾ ਸਰਕਾਰਾਂ ਦੇ ਉੱਪਰ ਕੀ ਅਸਰ ਪੈਂਦਾ ਫਿਲਹਾਲ ਇੱਥੇ ਤੁਹਾਡੇ ਤੋਂ ਆ ਕੇ ਲਵਾਂਗੇ ਬਹੁਤ ਬਹੁਤ ਧੰਨਵਾਦ